ਗੱਲ ਸੋਲਾਂ ਨੇ ਸੱਚਾ ਸੋਹਣੀਏ ਹੋ ਨਾਲ ਤੇਰੇ ਕੌਣ ਬੈਠੇ ਹੁੰਦੇ ਰੇਂਜ 'ਚ ਭਾਈ ਬਾਪੂ ਅਤੇ ਚਾਚਾ ਸੋਹਣੀਏ ਹੋ ਪੱਪਾ ਸੁਣਿਆ ਸਰਪੰਚ ਤੁਹਾਡੇ ਪਿੰਡ ਦਾ ਹੋ ਲਾਉਂਦਾ ਕੰਨਾ ਉੱਤੇ ਚਾਟੇ ਮਿੱਠੀਏ ਜੋ
ਜਿਵੇਂ ਨੀ ਕਟਾਣੂਆਂ ਨੂੰ ਚੱਕਦਾ ਡਟੋਲ ਜੱਟ ਦਾ ਮਾਹੌਲ ਹੈ ਨੀ ਜੱਟ ਦਾ ਮਾਹੌਲ ਹੈ ਮੀਟਿੰਗਾਂ ਚ ਗੱਭਰੂ ਅੱਗ ਲੈਂਦੇ ਦੱਸੇ ਹੋਏ ਠਿਕਾਣੇ ਪਹੁੰਚੀਏ ਕੱਲਾ ਕਹਿਰਾ ਜਾਂਦਾ ਨੀ ਸ਼ਿਕਾਰ ਪੁੱਛਦੇ ਸਵਾਦ ਵਾਲੇ ਨੇ ਹੱਟਾਂ ਨੂੰ ਲਵਾਉਂਦਾ ਫੇਗਾ ਤੂੰ ਪੱਤੀਆਂ ਚੱਕ ਸੁੱਟਦਾ ਪੰਜ ਫੁੱਟ ਫਸ ਲਿਆ ਜ਼ਿੰਦਗੀ ਨੀ ਜਾਣਦਾ ਕਚਹਿਰੀਆਂ ਦੇ ਥਾਣਿਆਂ ਨੂੰ ਸਾਡੇ ਬਾਰੇ ਪੁੱਛ ਲਈ ਤੂੰ ਵੇਲੀ ਔਰ ਤੁਹਾਡੀ ਹੈਸੀਅਤ ਕੇ ਜ਼ਮੀਨਦਾਰ ਹਰ ਸਵੇਰੇ ਹਮੇ ਸਲਾਮ ਕਰਨੇ ਹਮਾਰੀ ਹਵੇਲੀ ਪਰ ਆਤੇ ਰਹਤੇ।